ਭਜਾ ਕੇ ਆਉਂਦੇ ਸੀ ਇਹਨੂੰ ਉਹਨਾਂ ਨੂੰ ਕਾਹਤੋਂ ਭਜਾਤਾ ਅੱਛਾ ਉਹਨਾਂ ਟ੍ਰੇਨ ਥੱਲੇ ਆ ਜਾਂਦਾ ਜੇ ਫੇਰ ਭੱਜਣ ਲੱਗਿਆ ਕੀ ਲੱਗਦਾ ਤੁਹਾਡਾ ਇਹ ਕਿਆ ਹਾਲ ਹੈ ਠੀਕ ਹੈ ਇਸ਼ਾਰਾ इशारा नहीं मारना तेन दसती गल भाई है तू मेरा भाई है हम भाई हैं तेरे घर जाना है हैं अपनी फैमिली के पास जाना ना हम भेजेंगे घर तेरे घर भेज देंगे ठीक है घर भेज देंगे भाई है हम तुम्हारे भाई डरना नहीं है भाई है हम तुम्हारे ठीक है घबराना नहीं है हाँ भाई किन्ने पैसे देने तुम महीने के किन्ने पैसे देने भाई महीने के लीर दिखा के बंदा वाहिगुरु जी का खालसा वाहिगुरु जी की फतेह जी असि खड़े हैं जी इत्थे ढकोली जीरखपुर इत्थे आशीर्वाद ढाबा पहले साइया के नाम बना लिख के इन्होंने आशीर्वाद ढाबे लिखे हुए ने आ बंदा सानू देख के भजा रहा एक छोटा बच्चा सी एदा के उहदा भजाता इन्होंने ये बंदा सारा दिन इत्थे भांडे मांजदा धुप च सारा दिन अमाले तो लैके आए कि इधर आ भाई इधर इधर आ अमाले तो कितों लैके आए दसो जी तुसीं बोलो कितों लिया सी अमाले तो हाँ कितों पता नहीं कितों लिया सी इहदा परिवार कित्थे पता तुहानू एड्रेस पता तुहानू हाँ एड्रेस पता है कई बार पूछा है मैं इनू कई बार पूछा ये दसन च असमर्थ है हाँ। सुन मेरी गल फिर मैं इनू कहा भी मैं कहता असमर्थ का तो है दसन से ये दसदा हैगा कुछ अमर दसन च असमर्थ का तो है असि इनू छड़ के भी आई एक बार ये सड़क पे जानदा नहीं हैगा सुन मेरी गल असि इनू कोई ओ ऐसी गल नहीं है खान पीन नु या कुछ बहुत सेवा कर दे तुसी दी हां नहीं दिखदी है असि दूजा रखया हुआ हां हां ये तो बिल बिठाया थोड़ा ये रेस्ट ही करता अज दिया वीडियो भी आ साडे कोल लगातार वीडियो आ रही है तुहाडिया असि लुधियाने तो आए हैं पंजाब पता मैनू मैं तुहाडी वीडियो देखदे आ ना फिर थोनू ये पता नहीं सीगा भी तुसी एक बच्चे नाल यार वो मंदबुद्धि बच्चा कानून की कहिंदा मेंटल एक्ट बनया मेंटल एक्ट दे अधीन तुहानू सीधी 7 साल दी सजा भी जे किसी मंदबुद्धि बंदे तो काम कराउणे मेंटल एक्ट पढ़ो मेंटल बंदा तुहाडा कुछ नहीं लगता अपने भरा तो भी मेंटल जो भरा हो ना तुहाडा वो तो भी काम नहीं करा सकते तुसी बापू आ बैठ जाओ बापू बैठ जाओ ये ऐसा बात नहीं चलेगा यहाँ तुसी की समझते हो यार थोड़े यार रोज पैसा कमाने भाई ये 10,000 रुपये बचा के तुसी की ले ले बना ले केड़ी कोठी पा ली तुसी 10,000 रुपये तो भाई बंदा रख दे ना बाकी बंदे जो थोड़े जॉब से कोई 12 से कोई 15 से कोई 10 से आ ਤੁਸੀਂ ਇਹ ਵਾਲਾ 10,000 ਰੁਪਇਆ ਬਚਾ ਲਿਆ ਮਹੀਨੇ ਦਾ ਜਿਹੜਾ 2-3 ਸਾਲ ਹੋ ਗਿਆ ਤੁਸੀਂ ਖੂਨ ਚੂਸ ਲਿਆ ਇਹਦਾ ਤੁਸੀਂ ਕਿਹੜੀ ਕੋਠੀ ਪਾ ਲਈ ਬਾਈ ਸਾਰਾ ਪਤਾ ਸਾਨੂੰ ਬਾਈ ਸਾਰਾ ਪਤਾ ਮੈਂ ਕਹੀ ਜਾਂਦਾ ਬਾਈ ਝੂਠ ਨਾ ਮਾਰ ਝੂਠ ਨਹੀਂ ਮਾਰਨਾ ਸਾਡੇ ਕੋਲੇ ਡਿਟੇਲ ਆ ਪੂਰੀ ਸਤਨਾਮ ਉਹਨੂੰ ਪਾਸੇ ਕਰ ਬਾਈ ਨੂੰ ਮੇਰੀ ਕੀ ਕਹਿਣਾ ਗੱਲ ਮੈਨੂੰ ਤੇਰੀ ਨਹੀਂ ਗੱਲ ਪਤਾ ਮੈਂ ਇਸ ਬੰਦੇ ਦੀ ਗੱਲ ਕਰਦਾ ਮੈਂ ਤੇਰੀ ਗੱਲ ਨਹੀਂ ਕਰੀ ਤੂੰ ਕੌਣ ਆ ਬਾਈ ਮੈਨੂੰ ਤਾਂ ਇਹ ਵੀ ਨਹੀਂ ਪਤਾ ਤੁਸੀਂ ਰੋਟੀ ਖਾਣਾ ਹੈ ਕਿ ਰੋਟੀ ਬਣਾਉਣਾ ਤੂੰ जे तू मालिक आ सी तेरे नाल तां गल कर रहे तू क्योंकि भजा रहा सी उहनां नूं दूजे दो भज गए ओही लै के आया सी मुंडा उहनूं मैं तां ही पुछिया हां ओही तां ही तू भजा रहा सी उहनूं भी निकल जाओ मैं देखी वीडियो बणी आ साडे कोल प्रूफ आ जदों भजा रहा सी तू वीडियो बणी आ बकायदा वीडियो बणी होई आ उह साडे कोले जो तू असीं किहड़े कमले आ यार भाई तू मैनूं इह दस भाई की नाम तेरा विजय कुमार भाई तू मैनूं इह दस यार रब नूं जान तां तू वी देणी आ यार हैं इत्थे शायद तू नहीं तैनूं समझ आ रही उपर तां भरने पैणे जाके उत्थे हिसाब किताब पहलां होणे फिर जदों बंदा कहिंदा ना वी यार मेरे पता नहीं क्यों कैंसर हो गया यार मेरे पता नहीं मैं तां चंगा भला सी पिछों आ के गड्डी चढ़ गई उत्ते लत्तां तोड़ गए यार मैं तां उदों फिर आपां नूं इह समझ नहीं आउंदी वी इह क्यों होया इह समझ आउणी चाहीदी आ वी साडे नाल जे कुछ माड़ा हुंदा ना ओ तां हुंदा इन्हां लोकां दा पाप लगदा यार मैं इनू कहा भी है नहीं। मैं इनू छड्डिया ना मैं इहदे घर दा एड्रेस भी बिल्कुल नहीं कीती गल ओहदी हालत देख भाई किद्दां दी है यार ओहदे कपड़े देख भाई किद्दां दे ओहदे हत्थ देख गले पए आ यार उरिया बेटा उरिया बेटा उरिया घबराना नहीं आशीष तुम्हारा नाम क्या है आशीष जे बहन है हम तुम्हारे भाई हैं हम तुम्हारे को घर पे भेजेंगे तो घर जाएगा ना घर भेजेंगे ये देखो एक बेटा इधर आ देख इहदे हत्थ एक बार कर दिखा भाई
एक वर्कर दिखाओ अपना जिहदे इदां दे हत्थ होण दिखा रहे भाई रोटी ला रहा तू आ रहा इधर भाई बेटर है तू बेटर है यही पे हाँ भाई तू इधर हाथ दिखा अपने हाथ ये हाथ देख ला सारा दिन तवे ते आ ते ये हाथ देख ला भाई थोनू तरस नहीं आता यार भाई इसे हथा पेश तुसी ये बंदा भांडे धोंदा उही तुसी गाहकां नू रोटी दिंदे ना थालियां च आ थालियां इहदियां धोतियां होईयां इन्हां हत्थां नाल नहीं वह छोटे तू दस भी नहीं सकता दस साल के बच्चे तू जॉब से रखा हो थान से है इन बिठाया होया वेला पैंता यह भांडे धोंदा भी साढ़े को प्रूफ आ वीडियो आ की गल करी जाना भाई सोशल मीडिया से पऊगी वीडियो तुम देख लियो कमाल की गल आ यार हथ गले पे है जी देखो इन्हें गले हुए हथा ना बंदा भांडे धोंदा सारा दिन तो इन्हों भांड्या थाली छकते हो जी आ लिखी हुई है पिछे देखो आ थालियाँ 40 रुपये 100 रुपए स्पैशल थाली इन्ने पैसे खर्च के तुसी ये गंदे हत्थां नाल खाज पई पई है बेचारे दे आ गलियां पईयां गलियां विच्चों इन्हां हत्थां दे नाल ये भाई तुहाडे भांडे धो के तुहाडे मूहरे परोसदे ने भाई की गल्लां करी जांदे हो यार हजे भी तुसी अपनी गलती मनन की बजाय नहीं मन रहे भाई तो सानू बेवकूफ बना ही जाने यार हजे भी भाई एक मंदबुद्धि बच्चा यार छड्डना साडियां वीडियो देखदा मैनू हुणी दस्सिया भी तुसी साडे नाल भाई फोन कर लैंदा भी भाई यार साडे नूं एक बच्चा मिल गया कोई बंदा लै आया साडे कोल भुलेखे नाल वेखदा तरस खा के रख लिया ए नहीं भाई रात तक पता लग गया सोशल मीडिया से तुम दस के वीडियो पाईया थाने कंप्लेंट की थाने इंटीमेशन दी हुई है थाने इंटीमेशन दी मेरे को वर्कर आ फिर हुण जे मान लो ये बंदा कोई इत्थे क्राइम करके भज जावे फिर जाए किसी नूं मार देवे जां इहनूं कोई मार देवे तुसीं कित्थों आइडेंटिफिकेशन करोगे भी ये बंदा कौन सी तुसीं मुकर ही जाणा भी साडा है ही नहीं इहदे नाल गलत हुंदा सबूत करिए इहदे नाल सैक्सुअली गलत हुंदा ये भी सबूत कर दिए ये बच्चा मंद बुद्धि आ इहदे ते कोई हफ्स अपनी हफ्स मिटा रहे हैं लोग इहदे नाल भाई साहब कमाई आपके घर निरंतर जा रही है आप तीन दिन बाद आए हो चार दिन बाद मेरे को ये बात नहीं मालूम इसके साथ कुकर्म हो रहा है इस बच्चे के साथ गलत हो रहा है इसका सबूत इसके बहुत से आपको एक दिन में थोड़ा भी डरा हुआ है इसको पता नहीं चल रहा हम कौन है हम इसके अच्छे के लिए हैं या बुरे के लिए अभी इसको नहीं समझ आ रहा पर हम इसको समझा कर रहे हैं एक दिन में आपको बताएंगे कल परसों में भी ये बताएगा सब कुछ कैमरे पे क्या क्या हुआ इसके साथ कौन कौन करता था सब बताएगा जी और उसके सजा भुगतनी पड़ेगी उन लोगों को जिन्होंने इसके साथ गलत किया है होगा भाई हम इसीलिए लुधियाना से आए हैं जे बच्चा है सत श्रीकाल भाई जी ठीक हो थैंक यू भाई जी थैंक यू नहीं नहीं भाई नहीं नहीं जफ्फी पा लो जफ्फी पा लेने पैर मैं कलयुगी बंदा भरावा तुम शर्त चंगे कि मैं तो उन्हें भी नहीं चंगे किते हाँ भाई आशीष है तुम्हारा नाम क्या नाम है इंद्रेश इंद्रेश बेटा घर जाना चाहते हो अपने माँ पापा के पास इनके पास कहाँ से आए हो तुम अम्बाला से लेके आया कोई अम्बाला क्या करते थे तुम अम्बाला कैसे आए वो काम करता हैं काम करता था क्या काम करता था बेटा ईटा वाला ईटा वाला तो ये पैसा देते हैं कोई क्या पैसा देते हैं पैसा काम नहीं किया पैसा कम दिया ठीक है इंद्रेश तू कहाँ का रहने वाला बेटा बिहार का जिला कौन सा बेटा है सहरसा और गाँव कौन सा बेटा गाँव बिहार हाँ बिहार तो बड़ा स्टेट है ना और सहरसा जिला है ना और गांव कनौआ और तुम्हारे पापा का नाम क्या है मम्मा माँ है क्या नाम है माँ का जानता नहीं
ਇਹਦੇ ਪਿੰਡ ਵੀ ਦੱਸੀ ਜਾਂਦਾ ਯਾਰ, ਜ਼ਿਲ੍ਹਾ ਵੀ ਦੱਸੀ ਜਾਂਦਾ ਆ। ਤੇਰੇ ਭਰਾਵਾ ਜੇ ਕਿਤੇ ਪੁੱਛਿਆ ਹੋਵੇ ਤਾਂ ਹੀ ਆ ਅਸੀਂ ਵੀਰੇ ਇੱਕ ਸਾਰਾ ਦਿਨ ਨਾ ਜੀ ਇਹ ਸਾਈਡ ਦੀ ਦੁਕਾਨ ਤੇ ਬਾਹਰ ਬੈਠਾ ਭੰਗ ਵਾਲੀਆਂ ਬੀੜੀਆਂ ਇਹ ਤਾਂ ਅੱਛੇ ਸਾਨੂੰ ਬੜਾ ਮਨ ਲੱਗਿਆ ਇਹਨੂੰ ਸਮਝ ਆ ਬਹੁਤ ਮਨਾ ਕਰਦਾ ਇਹ ਬੰਦੇ ਨੂੰ ਬਹੁਤ ਮਨਾ ਕਰਦਾ ਇੰਨਾ ਇਲਾਜ ਕਰਾਇਆ ਇਹਨਾਂ ਨੇ ਬਾਈ ਯਾਰ ਬੀੜੀਆਂ ਖੋਲੀ ਜਾ ਬਸ ਤੁਹਾਡੀ ਦੇਖੋ ਲਿਹਾਜ਼ ਹੋਊ ਇਹਨਾਂ ਨਾਲ ਤੁਹਾਡੀ ਕੋਈ ਇਹਨਾਂ ਨਾਲ ਹੋਊਗੀ ਦੁਕਾਨਦਾਰੀ ਦਾ ਲਿਹਾਜ਼ ਹੱਥ ਗਲੇ ਪਏ ਆ ਭਾਂਡੇ ਧੋਂਦੇ ਤੇ ਬਾਈ ਸਾਡੇ ਕੋਲੇ 1 ਸਾਲ ਦੀਆਂ ਵੀਡੀਓ ਆ ਇਹਦੀਆਂ ਕੰਮ ਕਰਦੇ ਦੀਆਂ ਬਾਲੇ ਤੋਂ ਲੈ ਕੇ ਆਇਆ ਬਣਾਈ ਹੋਈ ਆ ਲੋਕਾਂ ਨੂੰ ਕਿੱਥੇ 5-5 ਹਜ਼ਾਰ ਤੇ ਜਿਹੜੇ 5-5 ਲੱਖ ਲਈ ਜਾਂਦੇ ਉਹ ਨਹੀਂ ਸੈਟਿਸਫਾਈ ਕਰੋ ਬੀੜੀ ਪਿੰਦਾ ਉਹ ਮੈਂਟਲੀ ਠੀਕ ਨਹੀਂ ਕਰੋ ਪਿੰਦਾ ਤਾਂ ਕੁਝ ਵੀ ਕਰਦਾ ਲੋਕੀ ਕਹਿੰਦੇ ਇਹ ਜਿਲਾ ਨਾ ਕਰੋ ਇੰਡੀਆ ਚ ਬਹੁਤ ਸਹੀ ਨਹੀਂ ਉਹ ਤੁਹਾਨੂੰ ਹੀ ਪਤਾ ਮਨ ਬੁੱਧੀ ਆ ਤੁਸੀਂ ਇਹਦੀ ਸਪੋਰਟ ਨਾ ਕਰੋ ਤੁਸੀਂ ਇਹਨਾਂ ਦੀ ਸਪੋਰਟ ਮੈਂ ਮਨ ਬੁੱਧੀ ਆ ਤੁਸੀਂ ਅਫਸਰ ਰਹੇ ਹੋ ਤੁਹਾਨੂੰ ਪਤਾ ਮੈਂਟਲ ਐਕਟ ਕੀ ਹੁੰਦਾ ਇਹ ਮਨ ਬੁੱਧੀ ਬੰਦੇ ਤੋਂ ਕੰਮ ਨਹੀਂ ਕਰਾ ਸਕਦੇ ਮੈਂਟਲ ਐਕਟ ਆ ਇਹ ਭਾਂਡੇ ਨਹੀਂ ਮਜਾ ਸਕਦੇ ਕੰਮ ਨਹੀਂ ਕਰਾ ਸਕਦੇ ਜਦ ਕੋਲੇ ਸਬੂਤ ਆ ਇਹ ਬੰਦਾ ਸਾਰਾ ਦਿਨ ਭਾਂਡੇ ਮਾਂਜਦਾ ਇੱਥੇ ਧੁੱਪੇ ਇਹਨੂੰ ਕਮਾਉਂਦੇ ਆ ਇਹਨੂੰ ਪੈਸੇ ਮਿਲਦੇ ਆ ਇਹਦੀ ਕੋਠੀ ਬਣ ਰਹੀ ਆ ਇਹਦੇ ਘਰ ਚ ਸੋਨੇ ਦੇ ਗਹਿਣੇ ਆ ਰਹੇ ਆ ਇਹਦੇ ਬੱਚੇ ਚੰਗੇ ਸਕੂਲਾਂ ਚ ਪੜ੍ਹ ਰਹੇ ਇਸ ਪੈਸੇ ਨਾਲ ਇਹਨੂੰ ਕੀ ਮਿਲ ਰਿਹਾ ਆ ਦੇਖੋ ਆ ਦੇਖੋ ਆ ਦੇਖੋ 15 ਲੱਖ ਦਾ ਸਮਾਨ ਪਾਇਆ ਹੋਇਆ ਫ੍ਰੀ ਸੇਵਾ ਫ੍ਰੀ ਕੰਮ ਕਰ ਰਿਹਾ ਜੀ ਫ੍ਰੀ ਕੰਮ ਨਹੀਂ ਪਲੀਜ਼ ਤੁਸੀਂ ਮੈਨੂੰ ਮਿਲੇ ਹੋ ਤੁਸੀਂ ਮੈਨੂੰ ਮਿਲੇ ਹੋ ਆ ਕੇ ਮੈਂ ਤੁਹਾਡਾ ਥੈਂਕ ਯੂ ਕਰਦਾ ਸਪੋਰਟ ਲੈ ਰਿਹਾ ਮੈਂ ਤੁਹਾਡੀ ਫੇਵਰ ਲੈ ਰਿਹਾ ਇਹ ਬੰਦਾ ਇਹਦਾ ਹੱਕ ਬਣਦਾ ਸੀ ਇਹ ਬੰਦੇ ਦਾ ਹੱਕ ਬਣਦਾ ਸੀ ਜੇ ਮੰਨ ਲਓ ਇਹਦੇ ਕੋਲ ਬੱਚਾ ਆ ਗਿਆ ਸਾਲ ਡੇਢ ਸਾਲ ਦੋ ਸਾਲ ਹੋ ਗਏ ਕਰੀਬ ਇਹਦੇ ਕੋਲ ਤੁਸੀਂ ਕਿੰਨੇ ਸਾਲਾਂ ਦੇਖ ਰਹੇ ਇਹਨੂੰ ਇੰਨੇ ਟਾਈਮ ਤੋਂ ਦੇਖ ਰਹੇ ਇੱਕ ਮਿੰਟ ਚੁੱਪ ਕਰ ਦੀ ਬਾਈ ਜੇ ਬੋਲੀ ਨਾ ਬੋਲੀ ਬੋਲਣਾ ਨੀ ਬਾਈ ਇਹ ਬੱਚੇ ਨੂੰ ਕਿੰਨੇ ਟਾਈਮ ਤੋਂ ਦੇਖ ਰਹੇ ਹੋ ਤੁਸੀਂ ਇਹਦੀ ਨਹੀਂ ਮੈਂ ਗੱਲ ਕਰਦਾ ਮੈਂ ਬੱਚੇ ਦੀ ਗੱਲ ਕਰਦਾ ਮੈਂ ਇੱਥੇ 2-3 ਮਹੀਨੇ ਦੋ ਜਾਂ 3 ਮਹੀਨੇ ਇਹਨਾਂ ਨੂੰ ਇੱਥੇ ਬਾਈ ਜੀ ਇੱਕ ਸਾਲ ਤੋਂ ਉੱਪਰ ਹੋ ਗਿਆ ਸਾਡੇ ਕੋਲ ਮੈਂ ਇਹ ਬੰਦੇ ਦੀ ਗੱਲ ਨਹੀਂ ਕਰਦਾ ਇਸ ਤੋਂ ਪਹਿਲਾਂ ਇੱਥੇ ਕਾਰਾਂ ਵਾਲਾ ਸੀਗਾ ਮੈਨੂੰ ਨਹੀਂ ਪਤਾ ਇਹ ਬੰਦਾ ਜਿੱਦਣ ਦਾ ਤੁਹਾਡੇ ਕੋਲੇ ਹੈਗਾ ਇੱਥੇ ਕੰਮ ਕਰਦਾ ਕੋਈ ਨਾ ਉਹ ਵੀ ਡੇਟਾਂ ਵੀ ਨਿਕਲ ਆਉਣਗੀਆਂ ਲੱਗ ਜੂ ਵੀਡੀਓ 'ਚ ਡੇਟ ਹੁੰਦੀ ਆ ਆਪਣੀ ਉਹ ਤੁਹਾਨੂੰ ਅਸੀਂ ਦੱਸ ਦਿੰਦੇ ਕੇਂਦਰੀ ਕਮਾਂਡ ਬਸ ਇੱਕ ਗੱਲ ਇਹ ਆ ਵੀਰੇ ਵਿਜੇ ਜੀ ਤੁਸੀਂ ਇਸ ਗੱਲ ਨੂੰ ਸਮਝੋ ਇਸ ਬੱਚੇ ਦਾ ਘਰ ਲੱਭ ਕੇ ਇਹਦੇ ਘਰ ਪਹੁੰਚਾਇਆ ਜਾ ਸਕਦਾ ਇਹ ਨਸ਼ਿਆ ਕਰਦਾ ਹੋਊਗਾ ਮੈਂ ਨਹੀਂ ਕਹਿੰਦਾ ਨਹੀਂ ਕਰਦਾ ਹੋਊ ਠੀਕ ਨਹੀਂ ਹੈਗਾ ਦੇਖੋ ਤੁਹਾਨੂੰ ਵੀ ਪਤਾ ਜਿਹੜਾ ਬੰਦਾ ਦਿਮਾਗੀ ਤੌਰ ਤੇ ਜਮਾਂ ਸਹੀ ਆ ਬਾਈ ਉਹ ਦਿਹਾੜੀ ਇੱਕ ਵੀ ਨਹੀਂ ਲਾਉਂਦਾ ਫ੍ਰੀ 'ਚ ਤੂੰ ਆਹ ਬੰਦਿਆਂ ਤੋਂ ਇੱਕ ਦਿਨ ਦੇ ਪੈਸੇ ਨਾ ਦੇ ਦੂਏ ਦਿਨੇ ਰੋਟੀ ਨਹੀਂ ਲਾਉਣਗੇ ਵੀਰੇ ਤੂੰ ਦੱਸ ਦੇ ਵੀ ਇਹਨਾਂ ਬੰਦਿਆਂ ਨੇ ਜੇ ਤੈਨੂੰ ਲੱਗਦਾ ਫ੍ਰੀ ਕੰਮ ਕਰਦੇ ਵੀ ਨਹੀਂ ਕਰਦੇ ਨਾ ਸਾਰੇ ਮਿਹਨਤ ਲੈਂਦੇ ਆ ਪਰ ਇਹ ਬੰਦੇ ਨੂੰ ਸੋਝੀ ਹੋਈ ਨਹੀਂ ਪੈਸੇ ਦੀ ਇਸ ਬੰਦੇ ਨੂੰ ਸੋਝੀ ਹੋਈ ਨਹੀਂ ਪੈਸੇ ਦੀ ਜਿਹੜੇ ਬੰਦੇ ਨੂੰ ਪੈਸੇ ਦੀ ਵੀ ਸੋਝੀ ਨਹੀਂ ਉਹ ਮੈਂਟਲ ਬੰਦਾ ਹੁੰਦਾ ਫਿਰ ਤੁਸੀਂ ਭਜਾਉਣ ਦਾ ਯਤਨ ਕੀਤਾ ਸਾਨੂੰ ਦੇਖ ਕੇ ਹਨਾ ਦੇਖ ਵੀਰ ਮੇਰਾ ਜ਼ਿੰਦਗੀ ਚ ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ ਸਾਰਿਆਂ ਤੇ ਆਉਂਦਾ ਪਰ ਇਹਨੂੰ ਆਪਾਂ ਇਹਦੇ ਘਰ ਪਹੁੰਚਾਈਏ ਸਾਡਾ ਕੋਈ ਤੇਰੇ ਨਾਲ ਰੋਸਾ ਨਾ ਦੁਸ਼ਮਣੀ ਆ ਸਾਡਾ ਤਾਂ ਭਰਾਵਾ ਇਹਦੇ ਬਾਰੇ ਚ ਸਾਨੂੰ ਪਤਾ ਲੱਗਿਆ ਅਸੀਂ ਆ ਗਏ ਅੱਜ ਬਾਹਰ ਆਇਆ ਤੇਰੇ ਗਾਹਕ ਨਹੀਂ ਖਰਾਬ ਕਰਨੇ ਚਾਹੁੰਦੇ ਆਪਾਂ ਹੋਰ ਵੀ ਇਹ ਹਾਲ ਵਧੀਆ ਵੀਰੇ ਵਰਿੰਦਰ ਘਰ ਜਾਏਗਾ ਭਾਈ ਬਸ ਤੁਸੀਂ ਹੈਲਪ ਇੰਨੀ ਹੋਈ ਆ ਇਹਨੂੰ ਸਮਝਾਓ ਵੀ ਸਾਡੇ ਨਾਲ ਜਾਵੇ ਅਸੀਂ ਇਹਦਾ ਘਰ ਲੱਭ ਕੇ ਇਹਨੂੰ ਘਰੇ ਪਹੁੰਚਦਾ ਕਰਾਂਗੇ ਠੀਕ ਹੈ ਚਲੇ ਜਾਓਗੇ ਨਾ ਠੀਕ ਹੈ ਬਿਹਾਰ ਮੇ ਬੇਟਾ ਤੇਰੇ ਕੋ ਘਰ ਪੇ ਭੇਜ ਦੇਗੇ ਠੀਕ ਹੈ ਕਹਾਂ ਕੰਮ ਕਰਤੇ ਇਧਰ ਕਿਆ ਕਰਤੇ ਥੇ ਬਰਤਨ ਧੋਤੇ ਠੀਕ ਹੈ ਚਲਾ ਜਾਏਗਾ ਭਾਈ ਹੈ ਤੂੰ ਮੇਰਾ ਯਾਰ ਇਧਰ ਕਿਆ ਫਿਕਰ ਨਹੀਂ ਕਰਨੇ ਕਾ ਡਰਨੇ ਕਾ ਨਹੀਂ ਹੈ ਠੀਕ ਹੈ
जे दीदी लोग आए ना, जे बहन है हमारी, तुम्हारे भी बहन जैसे हैं, हमारा परिवार है वहां पे, ठीक है। जब तक तुम्हारा घर नहीं मिलेगा तब तक हमारे पास रहोगे, कोई काम दाम नहीं करेगा वहां पे। और उसके बाद तेरा जब गांव का पता चल जाएगा, वहां के मुखिया से बात हो जाएगी, तुम्हारे घर पे तेरे भाई से, बहन से, किसी से बात हो जाएगा, उसके बाद फिर तेरे को वहां पे घर से घर पे पहुंचा देंगे, ठीक है बेटा। जाना है ना घर, ठीक है। हाथ में दवाई लगाते हो, कहाँ पे है दवाई? ऊपर है, ऊपर है, धरा है। जी कब से हुए हैं ऐसे हाथ? ये वैसे हो गया, बहुत टाइम से ऐसे खराब हो गए। देखो ये बीमारी इस तरह दी है, फैलती है अगे, ये जदों दूजे तो दूजे नूं हुंदी है। हुण जिवें मैं टच करी जां, जे मैं सैनिटाइज नहीं करूंगा, मैं अपने इत्थे किते हत्थ ला लूंगा इदां, ते मेरे हो जाणी इदां ही। आ तेरी लादा होई वी गल ते, यानी कि इह बंदे दी समस्या होरां तक वी जाऊगी। इस करके इहनूं गुण भाई जी ठीक ठाक हो, सेहतां ठीक आ? हुण पछाणिया मैं, होर सेहतां? ਤੁਸੀਂ ਨੇੜੇ ਸੀ ਇੱਥੇ? ਹਾਂ ਬਸ ਇੱਥੇ ਹੀ ਆ। ਅੱਛਾ ਇੱਥੇ ਹੀ ਆ, ਇੱਧਰ ਹੀ ਆ ਫੰਕਸ਼ਨ। ਅੱਛਾ ਇੱਥੇ ਹੀ ਆ, ਮੈਂ ਫੋਨ ਕੀਤਾ ਸੀ। ਹਾਂ ਅਸੀਂ ਨਾ ਤੁਹਾਡੇ ਫੰਕਸ਼ਨ ਬਾਰੇ ਗੱਲ ਕਰਦੇ ਸੀਗੇ, ਇਹ ਕਹਿੰਦੇ ਇੱਥੇ ਕੱਲ ਨੂੰ ਆ ਪ੍ਰੋਗਰਾਮ ਨਾ, ਅਸੀਂ ਸੋਚਿਆ ਸੀ ਵੀ ਅੱਜ ਹੀ ਨਿਬੇੜ ਜਾਂਗੇ ਕੰਮ ਤੁਹਾਡੇ। ਠੀਕ ਹੈ ਠੀਕ ਹੈ। ਦੇਖੋ ਇਹ ਵੀਰ ਜੀ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਮੈਂਬਰ ਨੇ, ਤੇ ਇਟਲੀ ਤੋਂ ਆਏ, ਨਿਊਜ਼ੀਲੈਂਡ ਤੋਂ। ਇਹਨਾਂ ਦੇ ਮੈਰਿਜ ਆ ਬੇਟੇ ਦੀ, ਇਹਨਾਂ ਨੇ ਇਨਵਾਈਟ ਕੀਤਾ ਹੋਇਆ ਸੀ ਸਾਨੂੰ, ਇੱਥੇ ਨੇੜੇ ਪ੍ਰੋਗਰਾਮ ਆ ਇਹਨਾਂ ਦੇ। ਦੇਖੋ ਕੁਦਰਤੋਂ ਹੀ ਲਾਈਵ ਨੂੰ ਦੇਖ ਕੇ ਗਾਂਹ ਦੀ ਗਾਂਹ ਕਿਵੇਂ ਇਹ ਬੱਚੀਆਂ, ਅਸੀਂ ਦੋਨੋਂ ਭੈਣਾਂ ਸਾਡੀਆਂ ਛੋਟੀਆਂ, ਅਸੀਂ ਉੱਥੇ ਸਾਹਮਣੇ ਗੱਡੀ ਲਾਈ ਹੋਈ ਸੀ, ਖੜੇ ਸੀ, ਇਹਨੂੰ ਬੱਚੇ ਨੂੰ ਵਾਚ ਕਰ ਰਹੇ ਸੀ, ਇਹ ਖੜ ਗਈਆਂ ਆ ਕੇ ਸਾਡੇ ਕੋਲ, ਕਹਿੰਦੀ ਵੀਰੇ ਸੀ ਤੁਹਾਡੀਆਂ ਵੀਡੀਓ ਦੇਖਦੇ ਆ ਤੇ ਛਾਂ ਕਰਦੇ, ਮਾੜਾ ਜਿਹਾ ਹੱਥ ਨਾਲ ਹੀ ਕਰਦੇ, ਚਾਹੇ ਇੱਧਰ ਖੜ ਜਾ ਛਾਂ, ਮੈਂ ਇੱਦਾਂ ਸਕਰੀਨ ਤੇ ਛਾਂ ਕਰ, ਤੇ ਇਹ ਆ ਕੇ ਪੁੱਛਣ ਲੱਗ ਗਈਆਂ ਵੀਰੇ ਤੁਸੀਂ ਕਿਵੇਂ, ਅਸੀਂ ਦੱਸਿਆ ਇਹਨਾਂ ਨੂੰ ਵੀ ਭੈਣੇ ਅਸੀਂ ਵੀਡੀਓ ਦਿਖਾਈ ਵੀ ਇਹਦੇ ਵਾਸਤੇ ਆਏ ਹਾਂ। ਇਹ ਵੀ ਵਿਚਾਰੀਆਂ ਆ ਕੇ ਇੱਥੇ ਦੇਖ ਕੇ ਗਈਆਂ ਪਹਿਲਾਂ ਵੀ ਕਿੱਥੇ ਆ, ਇਹਨਾਂ ਨੂੰ ਦਿਖਿਆ ਨਹੀਂ ਨਾ ਤੁਹਾਨੂੰ, ਹਾਂ ਕੱਪੜੇ ਕੁੱਪੜੇ ਪਏ ਸੀ ਇਹਦੇ। ਹਾਂ ਗਿੰਦਰ, ਹੇ ਭਾਈ ਤੁਹਾਡੇ ਬਰਤਨ ਸਾਫ ਕਰ ਦਿਓ, ਕਰ ਦਿਓ ਕਰ ਦਿਓ, ਜੋ ਪੜੇ ਹੋਏ ਜੇ ਪਤੀਲਾ ਧੋ ਦੇ। ਤੇ ਦੇਖੋ ਕਿੱਦਾਂ ਕਿੱਦਾਂ ਪਰਮਾਤਮਾ ਨਾ ਡਿਊਟੀ ਲੈਂਦਾ, ਇਹਨਾਂ ਦੀ ਵੀ ਕੁੜੀਆਂ ਦੀ ਮਾੜਾ ਡਿਊਟੀ ਲਈ ਸਾਡੇ ਨਾਲ ਜੋੜਿਆ, ਇਹ ਵਿਚਾਰੀਆਂ ਇੱਥੇ ਆ ਕੇ ਦੇਖ ਕੇ ਗਈਆਂ। ਨਹੀਂ ਨਹੀਂ ਚਲੋ ਬਹੁਤ ਧੰਨਵਾਦ ਭੈਣੇ, ਬਹੁਤ ਧੰਨਵਾਦ। ਬੇਟੇ ਨੇ ਦੱਸਿਆ ਕਹਿੰਦਾ ਭਾਜੀ ਤੇ ਇੱਥੇ ਆਏ, ਮੈਂ ਇੱਥੇ ਹੋਟਲ 'ਚ ਸੀਗਾ, ਮੈਂ ਫਟਾਫਟ ਭੱਜਿਆ, ਮੈਂ ਤੁਹਾਨੂੰ ਮਿਲਣ ਲਈ ਸਪੈਸ਼ਲ ਲੁਧਿਆਣੇ ਜਾਣਾ ਪੈਂਦਾ ਸਰ, ਬਹੁਤ ਵੱਡੀ ਗੱਲ ਹੈ, ਤੁਸੀਂ ਨੇੜੇ। ਠੀਕ ਹੈ ਠੀਕ, ਮੈਂ ਵੀ ਚਲੋ ਬਸ ਇੰਨੀ ਕਿ ਸਾਡੀਆਂ ਜੀ ਬੇਨਤੀਆਂ ਵਾ। ਦੇਖੋ ਕਈ ਵਾਰੀ ਆਪਣੇ ਆਸ ਪਾਸ ਹੀ ਕੋਈ ਇਸ ਤਰ੍ਹਾਂ ਦਾ ਲੋੜਵੰਦ ਹੁੰਦਾ, ਆਪਣਾ ਫਰਜ਼ ਬਣਦਾ ਵੀ ਆਪਾਂ ਉਹਦੀ ਮਦਦ ਕਰੀਏ ਕਿਸੇ ਤਰੀਕੇ, ਹੈ ਨਾ। ਅਸੀਂ ਇਹਦੇ ਵਿੱਚ ਕੋਈ ਇਹਨਾਂ ਨੂੰ ਦੋਸ਼ੀ ਨਹੀਂ ਕਹਿੰਦੇ, ਨਾ ਅਸੀਂ ਇਹਨਾਂ ਦੇ ਦੁਸ਼ਮਣ ਆ। ਆਸ਼ੀਰਵਾਦ ਢਾਬਾ ਵੀਰ ਹੋਣਾ ਦਾ ਇਹ ਵੀ ਕਿਰਤ ਕਰਦੇ ਆ, ਛੋਟੀ ਜਿਹੀ ਦੁਕਾਨ ਆ ਆਪਦੀ ਜੀਵਿਕਾ ਚਲਾਉਂਦੇ ਨੇ, ਹੈ ਨਾ, ਆਪਣੀ ਜ਼ਿੰਦਗੀ ਆ ਜਿਹੜੀ ਉਹ ਪੂਰੀ ਕਰਦੇ ਨੇ ਇਸ ਢਾਬੇ ਦੇ ਰਾਹੀਂ। ਢਾਬੇ 'ਤੇ ਹੋਰ ਵੀ ਸੱਤ ਅੱਠ ਮੁਲਾਜ਼ਮ ਕੰਮ ਕਰਦੇ ਆ। ਆਪਾਂ ਕਿਸੇ ਨੂੰ ਇੱਥੇ ਟਾਰਗੇਟ ਕਰਨ ਨਹੀਂ ਆਏ, ਕਿਸੇ ਦਾ ਰੋਟੀ ਖੋਣ ਨਹੀਂ ਆਏ, ਕਿਸੇ ਨੂੰ ਮਾੜਾ ਕਹਿਣ ਨਹੀਂ ਆਏ, ਪਰ ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਹਿਣਾ ਚਾਹੀਦਾ ਸਾਨੂੰ। ਦੇਖੋ ਉਹ ਹੋਇਆ ਖੜਾ ਵਿਚਾਰਾ ਸਾਈਡ 'ਤੇ, ਉਹ ਹੈ ਨਾ, ਉਹਨੂੰ ਇੰਨੀ ਸੋਝੀ ਬੋਝੀ ਹੈ ਨਹੀਂ ਬਾਹਲੀ ਵੀ ਉਹ ਬੰਦਾ ਆਪਣਾ ਮਾੜਾ ਚੰਗਾ ਸਮਝ ਸਕੇ। ਪਿਛਲੇ ਇੰਨੇ ਟਾਈਮ ਤੋਂ ਇਹਨਾਂ ਕੋਲ ਕੰਮ ਕਰੀ ਜਾਂਦਾ, ਕਦੇ ਉਹਨੇ ਰੁਪਈਆ ਨਹੀਂ ਮੰਗਿਆ ਮੈਨੂੰ ਲੱਗਦਾ ਇਹਨਾਂ ਤੋਂ। ਉਹਦੇ ਕੱਪੜੇ ਪੈਂਟ ਦੇਖੋ ਕਿਵੇਂ ਧਾਗੇ ਨਾਲ ਬੰਨ ਕੇ, ਹੈ ਨਾ, ਕਿਵੇਂ ਪਾਈ ਹੋਈ ਹੈ ਵਿਚਾਰੇ ਦੇ ਹੱਥ, ਉਹਦੇ ਗਲੇ ਪਏ ਨੇ, ਤੇ ਘਰ ਦਾ ਐਡਰੈਸ ਪੂਰਾ ਦੱਸ ਰਿਹਾ, ਪਰ ਉਹ ਜਾਊ ਕਿੱਥੇ, ਕਿਵੇਂ ਜਾਊ ਘਰੇ ਜੇ ਇਹ ਨਹੀਂ ਭੇਜਣਗੇ, ਜੇ ਇਹ ਨਹੀਂ ਡਿਊਟੀ ਨਿਭਾਉਣਗੇ ਆਪਦੀ ਤਾਂ ਹੋਰ ਕੌਣ ਨਿਭਾਊਗਾ। ਠੀਕ ਹੈ, ਇਹਨਾਂ ਕੋਲ ਆ ਗਿਆ, ਦੋ ਚਾਰ ਮਹੀਨੇ ਕੰਮ ਕਰ ਲਿਆ ਉਹਨੇ ਟਾਈਮ 'ਚ, ਇਹ ਉਹਦਾ ਐਡਰੈਸ ਵਗੈਰਾ ਪਤਾ ਕਰਕੇ ਉਹਨੂੰ ਭੇਜਣਾ ਚਾਹੀਦਾ ਸੀ, ਲਿਆਈ ਉਹਦੇ ਕਾਕਾ, ਅਤੇ ਜਾਂ ਫਿਰ ਪੁਲਿਸ ਨੂੰ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਸੀ ਵੀ ਪੁਲਿਸ ਆਉਂਦੀ ਉਹਦੇ ਕੋਲ ਇਹ ਨੋਟ ਕਰਾਉਣ ਦੇ। ਉਰੇ ਆ ਬੇਟਾ, ਇੱਥੇ ਆ ਬੇਟਾ, ਇੱਥੇ ਆ ਜਾ, ਵੀ ਇਹ ਸਾਡੇ ਕੋਲ ਕੰਮ ਕਰਦਾ, ਵੀ ਇਹ ਸਾਨੂੰ ਅੰਬਾਲੇ ਤੋਂ ਮਿਲਿਆ, ਇਹ ਵੀਰ ਦੱਸਦਾ ਵੀ ਕੋਈ ਇਹਨੂੰ ਦੇ ਕੇ ਗਿਆ। ਆਪਕੋ ਕੌਣ ਲੈ ਕੇ ਆਇਆ ਇੱਥੇ ਅੰਬਾਲਾ ਸੇ? ਬਾਈ ਜੇ ਹੀ ਬਾਈ ਵਿਜੇ ਬਾਈ ਜੇ ਲੈ ਕੇ ਆਏ ਥੇ ਜੇ ਕਹਾਂ ਪੇ ਮਿਲੇ ਥੇ ਅੰਬਾਲਾ ਆਪਕੋ? ਅੰਬਾਲਾ ਮੇ ਕਹਾਂ ਸਟੇਸ਼ਨ ਪੇ ਕਹਾਂ ਪੇ ਸਟੇਸ਼ਨ ਕਿਆ ਬੋਲਾ ਥਾ ਇਸਨੇ ਤੇਰੇ ਕੋ? ਹਾਂ ਕਿਆ ਤੂੰ ਐਸੇ ਹੀ ਆ ਗਿਆ ਇਸਕੇ ਸਾਥ, ਐਸੇ ਹੀ ਆ ਗਿਆ, ਐਸੇ ਥੋੜੀ ਆਇਆ ਹੋਗਾ, ਇਸਨੇ ਬੋਲਾ ਹੋਗਾ ਨਾ ਵੀ ਚਲੋ ਕੰਮ ਕਰਨਾ ਹੈ ਢਾਬੇ ਪੇ ਕੰਮ ਕਰੋਗੇ ਪੈਸਾ ਮਿਲੇਗਾ, ਬੋਲਾ ਥਾ?
ਨਹੀਂ ਕਿ ਇਸ ਤਰ੍ਹਾਂ ਦੇ ਬਹੁਤ ਬੰਦੇ ਨੇ ਮੰਦ ਬੁੱਧੀ ਜਿਹੜੇ ਸਟੇਸ਼ਨਾਂ 'ਤੇ, ਕਿਉਂਕਿ ਯੂਪੀ ਬਿਹਾਰ ਆਸਾਮ ਇੱਧਰੋਂ ਜਾਂ ਆਪਣੇ ਆਹ ਬੰਗਲਾਦੇਸ਼ੀ ਵੀ ਬਹੁਤ ਨੇ ਵਿਚਾਰੇ ਇੰਡੀਆ 'ਚ ਆਏ ਹੋਏ ਨੇ ਜਿਹੜੇ, ਜਾਂ ਹੋਰ ਆਸਾਮ ਤੋਂ ਜਿਨ੍ਹਾਂ ਦੇ ਘਰ ਇੱਦਾਂ ਦਾ ਕੋਈ ਮੰਦ ਬੁੱਧੀ ਬੱਚਾ ਪੈਦਾ ਹੋ ਜਾਂਦਾ ਜਿਹੜਾ ਸਿੱਧਾ ਹੁੰਦਾ ਥੋੜ੍ਹਾ ਜਿਹਾ, ਉਹ ਆਪਣੀ ਜੀਵਿਕਾ ਕੰਮ ਕਰਕੇ ਨਹੀਂ ਚਲਾ ਸਕਦਾ, ਬਹੁਤ ਸਾਰੇ ਲੋਕ ਪੰਜਾਬ ਵੱਲ ਨੂੰ ਆ ਜਾਂਦੇ ਨੇ ਜਾਂ ਭੇਜ ਦਿੱਤੇ ਜਾਂਦੇ ਨੇ, ਅਤੇ ਪੰਜਾਬ ਜਾਂ ਦਿੱਲੀ ਸਟੇਸ਼ਨ ਅੰਬਾਲੇ ਸਟੇਸ਼ਨਾਂ 'ਤੇ ਇੱਦਾਂ ਦੇ ਬੰਦਿਆਂ ਨੂੰ ਉਤਾਰ ਲਿਆ ਜਾਂਦਾ, ਦਲਾਲ ਬੈਠੇ ਨੇ ਉੱਥੇ, ਉਹ ਪਛਾਣ ਕਰਦੇ ਇੱਦਾਂ ਦੇ ਬੰਦੇ ਦੀ ਵੀ ਹਾਂ ਇਹਦਾ ਦਿਮਾਗ ਕਿੰਨਾ ਕੰਮ ਕਰਦਾ ਅਤੇ ਇਹ ਕੰਮ ਕਿੰਨਾ ਕਰ ਸਕਦਾ, ਫਿਰ ਇਹਨਾਂ ਨੂੰ ਵਨ ਟਾਈਮ ਇੱਕ ਇਹਨਾਂ ਦਾ ਰੇਟ ਤੈਅ ਕਰਕੇ ਇਹਨਾਂ ਨੂੰ ਵੇਚ ਦਿੱਤਾ ਜਾਂਦਾ, ਕੋਈ 10,000 ਦਾ, ਕੋਈ 5,000 ਦਾ, ਅਤੇ ਇੱਦਾਂ ਦੇ ਹਰ ਰੋਜ਼ ਉਹ ਚਾਰ ਚਾਰ ਪੰਜ ਪੰਜ ਬੰਦੇ ਫੜ ਲੈਂਦੇ ਆ, ਆਪਦੇ ਕੋਲ ਬਿਠਾ ਕੇ ਰੋਟੀ ਪਾਣੀ ਖਵਾ ਕੇ ਗਾਂਹ ਫਿਰ ਉਹ ਸੇਲ ਕਰ ਦਿੰਦੇ ਆ, ਕੋਈ ਢਾਬਿਆਂ ਵਾਲੇ, ਕੋਈ ਗੁੱਜਰਾਂ ਦੇ ਬਾੜਿਆਂ 'ਚ ਆ, ਕੋਈ ਤਕੜੇ ਤਕੜੇ ਸਰਦਾਰਾਂ ਦੇ ਘਰਾਂ 'ਚ ਵੀ ਮੰਦ ਬੁੱਧੀ ਬੰਦੇ ਕੰਮ ਕਰਦੇ ਆ ਜੀ। ਇਸ ਕਰਕੇ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਇਸ ਪੰਜਾਬ ਦੇ ਵਿੱਚ ਰਹਿੰਦੇ ਹਾਂ ਜਿੱਥੇ ਜਿਹੜਾ ਗੁਰਾਂ ਦੇ ਨਾਂ 'ਤੇ ਵੱਸਦਾ ਭਾਰਤ ਵਿੱਚ ਰਹਿੰਦੇ ਹਾਂ ਜਿਹੜਾ 33 ਕਰੋੜ ਦੇਵੀ ਦੇਵਤਿਆਂ ਦਾ ਇੱਕ ਦੇਸ਼ ਆ, ਅਤੇ ਉੱਥੇ ਇਹ ਵੀ ਦੇਵਤੇ ਹੀ ਆ। ਸਾਨੂੰ ਤਾਂ ਗੁਰਬਾਣੀ 'ਚ, ਗੀਤਾ 'ਚ, ਕੁਰਾਨ 'ਚ, ਬਾਈਬਲ 'ਚ ਇੱਕੋ ਹੀ ਗੱਲ ਦੱਸੀ ਗਈ ਆ, ਇਨਸਾਨ ਹੀ ਰੱਬ ਆ, ਇਹਨਾਂ ਦੇ ਅੰਦਰ ਹੀ ਰੱਬ ਵੱਸਦਾ, ਸਾਡੇ ਅੰਦਰ ਹੀ ਰੱਬ ਆ ਸਾਰਿਆਂ ਦੇ, ਅਤੇ ਫਿਰ ਰੱਬ ਦੇ ਨਾਲ ਹੀ ਅਸੀਂ ਇਸ ਤਰ੍ਹਾਂ ਦਾ ਬਤੀਰਾ ਕਰਕੇ ਆਪਣੇ ਆਪ ਨੂੰ ਅਸੀਂ ਕਿੱਦਾਂ ਜਸਟੀਫਾਈ ਕਰਦੇ ਹਾਂ ਵੀ ਅਸੀਂ ਚੰਗੇ ਹਾਂ, ਫਿਰ ਅਸੀਂ ਚੰਗੇ ਦੀ ਉਮੀਦ ਕਿੱਦਾਂ ਕਰਦੇ ਹਾਂ ਵੀ ਸਾਡੇ ਨਾਲ ਚੰਗਾ ਹੋਊਗਾ, ਫਿਰ ਅਸੀਂ ਸਮਾਜ ਦੇ ਵਿੱਚ ਕਿੱਦਾਂ ਪਟੈਂਟ ਕਰਦੇ ਹਾਂ ਵੀ ਅਸੀਂ ਸਮਾਜ ਸੇਵੀ ਹਾਂ, ਅਸੀਂ ਸਮਾਜ ਦੇ ਮੋਢੀ ਹਾਂ। ਸਾਨੂੰ ਇਹ ਸੋਚਣਾ ਪੈਣਾ, ਸਾਨੂੰ ਜੇ ਕਿਸੇ ਵੱਲ ਇੱਕ ਉਂਗਲ ਕਰਦੇ ਹਾਂ 3 ਸਾਡੇ ਵੱਲ ਹੁੰਦੀਆਂ, ਸਾਨੂੰ ਉਹਨਾਂ ਉਂਗਲਾਂ ਦਾ ਜਵਾਬ ਦੇਣਾ ਪੈਣਾ ਵੀ ਸਾਡੇ 'ਚ ਕਮੀਆਂ ਕਿੱਥੇ ਆ। ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਇਸ ਢਾਬੇ ਵਾਲਿਆਂ ਨਾਲ ਸਾਡੀ ਕੋਈ ਰੰਜਿਸ਼ ਨਹੀਂ, ਨਾ ਅਸੀਂ ਇਹਨਾਂ ਨਾਲ ਕੋਈ ਅੱਜ ਤੱਕ ਕਦੇ ਮੁਲਾਕਾਤ ਕੀਤੀ ਹੈ, ਪਰ ਸਾਨੂੰ ਇਸ ਵੀਰ ਬਾਰੇ ਜ਼ਰੂਰ, ਕਰੀਬ 3-4 ਲੋਕਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮ ਕੀਤਾ ਸੀ ਵੀ ਵੀਡੀਓ ਵੀ ਬਣਾ ਕੇ ਭੇਜੀ ਵੀ ਬਾਈ ਇਸ ਭਾਂਡੇ ਧੋਂਦਾ ਸਾਰਾ ਦਿਨ, ਇਹਨੂੰ ਕੋਈ ਬਾਹਲੀ ਆਪਣੇ ਬਾਰੇ 'ਚ ਪਤਾ ਨਹੀਂ ਕੁਛ, ਨਾ ਇਹਨੂੰ ਕੋਈ ਪੈਸਾ ਦਿੱਤਾ ਜਾਂਦਾ, ਤਨਖਾਹ ਲੈਣ ਦਾ ਇਹਨੂੰ ਪਤਾ ਨਹੀਂ, ਤਨਖਾਹ ਹੁੰਦੀ ਕੀ ਆ। ਤਾਂ ਫਿਰ ਅੱਜ ਅਸੀਂ ਇੱਥੇ ਚੰਡੀਗੜ੍ਹ ਆਏ ਸੀ 22C ਦੇ ਵਿੱਚ, ਤੁਸੀਂ ਦੇਖਿਆ DSP ਸਾਹਿਬ ਜਿਹੜਾ ਕਿਸਮਤ ਦਾ ਮਾਰਿਆ ਹੋਇਆ ਇੱਕ ਸਰਦਾਰ, ਸਰਦਾਰਾਂ ਦਾ ਪੁੱਤ, ਕਿਵੇਂ ਸੜਕਾਂ 'ਤੇ ਰੁਲਦਾ ਸੀ, 10-10 ਰੁਪਏ ਭੀਖ ਮੰਗ ਕੇ ਸ਼ਰਾਬ ਪੀਂਦਾ ਸੀ, ਉਹਨੂੰ ਲੈਣ ਆਏ ਸੀ ਬਾਈ ਨੂੰ ਅਸੀਂ, ਅਤੇ ਉਹਨੂੰ ਘਰ ਉੱਥੇ ਪਹੁੰਚਦਾ ਕੀਤਾ ਲੁਧਿਆਣੇ, ਅਤੇ ਉਸ ਤੋਂ ਬਾਅਦ ਅਸੀਂ ਇੱਥੇ ਸਰਚ ਕੀਤਾ ਇਹ ਵੀਰ ਬਾਰੇ, ਸਾਨੂੰ ਪੁਰਾਣੀਆਂ ਵੀਡੀਓ ਆਈਆਂ ਹੋਈਆਂ ਸੀਗੀਆਂ, ਤਾਂ ਫਿਰ ਅੱਜ ਅਸੀਂ ਇੱਥੇ ਪਹੁੰਚੇ ਹਾਂ, ਅਤੇ ਇੱਥੇ ਆ ਕੇ ਜੋ ਦੇਖਿਆ ਤੁਸੀਂ ਆਪ ਵੀ ਦੇਖਿਆ ਹੀ ਆਪਣੀਆਂ ਅੱਖਾਂ ਦੇ ਨਾਲ, ਬਸ ਹੁਣ ਸਾਰੇ ਅਰਦਾਸ ਕਰਿਓ ਅਸੀਂ ਇਹਦਾ ਵੀਰ ਦਾ ਘਰ ਲੱਭ ਸਕੀਏ, ਇਹਨੂੰ ਇਹਦੇ ਘਰ ਤੱਕ ਪਹੁੰਚਾ ਸਕੀਏ। ਉਹਨਾਂ ਵੀਰਾਂ ਨੇ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀਆਂ, ਉਹਨਾਂ ਦਾ ਉਪਰਾਲਾ ਵੀ ਨਪੇਰੇ ਚੜ੍ਹ ਸਕੇ, ਉਹਨਾਂ ਦਾ ਕੀਤਾ ਉਪਰਾਲਾ ਵੀ ਤਾਂ ਹੀ ਸਿਰੇ ਚੜ੍ਹੂ ਜੇ ਆਪਾਂ ਇਹਨੂੰ ਘਰੇ ਪਹੁੰਚਾ ਦਈਏ ਇਹਦੇ। ਅਤੇ ਇਹਦਾ ਐਡਰੈਸ ਲੱਭਣ ਲਈ ਤੁਸੀਂ ਪਲੀਜ਼ ਸਾਡੀ ਹੈਲਪ ਕਰਿਓ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਹੈ ਨਾ, ਅਤੇ ਦੂਸਰਾ ਇਹਦੇ ਵੀਰ ਨੇ ਦੱਸਿਆ ਵੀ ਆ ਜਿਵੇਂ, ਹੈ ਨਾ, ਕੀ ਕਿਹਾ ਬਤਾਇਆ ਬੇਟਾ, ਬਿਹਾਰ ਸੇ ਹੋ, ਹਾਂ, ਜ਼ਿਲ੍ਹਾ ਕੌਣ ਸਾ ਬੋਲਾ, ਸਹਰਸਾ, ਔਰ ਗਾਓ, ਗਾਓ ਕਾ ਕਿਆ ਨਾਮ ਬੋਲਾ, ਹੈਂ, ਗਾਓ, ਕਨੌਵਾ, ਕਨੌਵਾ ਪਿੰਡ ਦੱਸਦਾ ਇਹ, ਸਹਰਸਾ ਜ਼ਿਲ੍ਹਾ ਦੱਸਦਾ ਇਹ, ਅਤੇ ਬਿਹਾਰ 'ਚ ਸਹਰਸਾ ਜ਼ਿਲ੍ਹਾ ਹੈਗਾ ਵਾ, ਕਨੌਵਾ ਪਿੰਡ ਵੀ ਆਪਾਂ ਸਰਚ ਕਰਕੇ ਲੱਭ ਲਾਂਗੇ, ਕੋਈ ਗੱਲ ਨਹੀਂ, ਪਰ ਜੇ ਤੁਹਾਡੀ ਕੋਈ ਨੌਲੇਜ 'ਚ ਹੈਗਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਸਾਡੇ ਨੰਬਰਾਂ ਦੇ ਉੱਪਰ, ਇਹ ਨੰਬਰ ਹੈਗੇ ਆ 8284800071, ਫਿਰ 9780300071, ਇਹਨਾਂ ਦੋਨੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹਦੇ ਬਾਰੇ ਕੋਈ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹਾਂ। ਅਸੀਂ ਖੜ੍ਹੇ ਹਾਂ ਜੀਰਖਪੁਰ, ਜੀਰਖਪੁਰ ਰੇਲਵੇ ਫਾਟਕਾਂ ਦੇ ਬਿਲਕੁਲ ਨਾਲ ਆਸ਼ੀਰਵਾਦ ਢਾਬਾ, ਢਕੋਲੀ, ਢਕੋਲੀ ਫਾਟਕ ਹੈ, ਕਿਹੜਾ, ਬੋਰੀਵਾਲ ਸਾਹਿਬ ਗੁਰਦੁਆਰਾ, ਰੇਲਵੇ ਫਾਟਕ, ਇਹ ਪੰਜਾਬ 'ਚ ਹੀ ਪੈਂਦਾ, ਢਕੋਲੀ, ਜੀਰਖਪੁਰ ਦੇ ਵਿੱਚ, ਚਲੋ ਸਾਨੂੰ ਪਤਾ ਨਹੀਂ ਪਹੁੰਚਣਾ ਜ਼ਰੂਰੀ ਆ, ਸਹੀ ਲੋਕਾਂ ਦੇ ਹੱਥਾਂ ਦੇ ਵਿੱਚ ਪਹੁੰਚਣਾ ਜ਼ਰੂਰੀ ਆ, ਹੈ ਨਾ, ਬਸ ਇੰਨੀ ਪਰਿਵਾਰ ਦੇਖੋ ਜੀ, ਅਸੀਂ ਜੇ ਕਿਸੇ ਬਾਹਰ ਚਲੇ ਜਾਈਏ ਸਾਡਾ ਧੀ ਪੁੱਤ ਬਾਈ ਘੰਟਾ ਕੰਮ ਜਿਹੜੇ ਕਿਆ ਹੋ ਜੇ,
नाला देखो बेंट का किवें बनया होया। हाँ हाँ जान लिया गिरी। सत श्रीकाल भैने, ठीक हो भैन? ठीक है भैने, थैंक यू। तुम कह था बड़ी कृपा भैन भरावां दा आशीर्वाद आ। बस सच्चे पातशाह जिहड़ी सेवा कराई जांदे हमेशा ही अरदास करी दी आ वी चंगे मन नाल साफ नीयत नाल कर सकी ना। थैंक यू, थैंक यू। कोई ना भैने, आपां कर दी कर दे। ठीक है जी, बस इन्नियां कि साडियां बेनतियां वा जी, ते अरदास जरूर करियो, असीस जरूर दियो इस बच्चे नूं, ये अपनी माँ दी बुक्कल च बैठ सके जाके, किते ना होवे जिवें साडे कोल बाऊ रमेश चंद शर्मा सरपंच आ साडा, हुण उह 13 साल 14 साल दी उम्र च घरों गुस्से होके ताए नाल आ गया सी हिमाचल तों, ते उस तों बाद उहदी माँ उहनूं ढीकदी रही, उहने जगराता सुख्या सी वी मेरा पुत्त लभ जिवें पूरे पिंड नूं लंगर छकाऊं जगराता करूं, पर उह ढीकदी मर गई, पुत्त नहीं लभिया। 42 सालों बाद अजीत सिंह भाऊ दे घरे गोहा चकदा मिलिया, घर लैके गए, एड्रैस लभ के हिमाचल च पहुंचे, जो पता किया तो माँ मर चुकी सी, भरा पिंड छड के जा चुके सी, ते अज वह वीर साडा बापू वह सरपंच अपनी माँ बारे सोच के अंदरे अंदर वह झुड़दा जांदा, जिद्दण दा आया उहनूं पता लग्गिया मेरी माँ है नहीं, हौली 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 अंदरों टुटदा जा रहा। तो किते इस तरह के बहुत सारे लोग ने जिहड़े, ठीक है साढ़े बच्चे भी कितने ना कितने किराहे पै जाते हैं, कोई इहदा मतलब यह नहीं भी वह दुनिया इदा दी हो जूगी भी उन्होंने अपने घर भांडे मांजन ला लो, कोई गोहा चक्कन ला लो, कोई उन्होंने पट्ठे बढ़ाऊ, कुट मार करके तो मजदूरी करवानी शुरू कर दो, नहीं साडा फर्ज बनता जिन्हें आप असं अपने धी पुत लई सोचते हैं वो मैं इन्होंने भी सोचना। बाकी धन्यवाद भाई थोड़ा, तुम भी आए इतने, चलते हैं चलते हैं। वाहेगुरू जी का खालसा, वाहेगुरू जी की फतह। हाँ चलते हैं जी, आप आ जा भी, हाँ कर दें जी कर दें, लिख दें।